हाँ जी वीर, मेरे वालों सानूं सारिਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ जी। चलदी ਵੀਡੀਓ ਕਰਦੇ ਲਾਈਕ, ਜਿਹੜਾ ਨਵਾਂ ਦੇਖ ਰਿਹਾ ਵੀਰ ਭਾਈ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ जी। ਤੇ ਗੱਲ ਕਰਦੇ ਹਾਂ ਜੀ ਆਪਣਾ WhatsApp ਨੰਬਰ ਉੱਤੇ ਸ਼ੋ ਕਰੀ ਜਾਂਦਾ ਥੱਲੇ ਪਾਸੇ ਜੀ। ਜੇ ਤੁਸੀਂ ਵੀ ਐਡ ਲਵਾਉਣਾ ਚਾਹੁੰਦੇ ਤਾਂ ਇਸੇ ਨੰਬਰ ਦੇ ਉੱਤੇ 4 ਤੋਂ 5 ਫੋਟੋਆਂ ਜਾਂ ਬਣਦੀ ਉਹਦੀ ਜਾਣਕਾਰੀ ਸਾਰੀ ਤੁਸੀਂ ਭੇਜ ਸਕਦੇ ਹੋ ਜੀ। ਆਪਣੇ ਚੈਨਲ ਤੇ ਜਿਹੜੀ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਾ ਦਾਂਗੇ ਜੀ। ਤੇ ਗੱਲ ਕਰਦੇ ਜੀ 3600 ਫੋਟ ਹੈ ਜੀ, ਫੁੱਲ ਮੋਡੀਫਾਈ ਹੋਇਆ ਜੀ, ਵੀਰ ਵੱਲੋਂ ਫੁੱਲ ਗਰੰਟੀ ਦਿੱਤੀ ਜਾਊਗੀ ਜੀ। ਜੇ ਕਿਸੇ ਨੇ ਵੀਰ ਦਾ ਕੰਟੈਕਟ ਜਿਹੜਾ ਨੰਬਰ ਹੈਗਾ ਜੀ ਉਹ ਹੈਗਾ ਜੀ 98 153 84 032 ਇਹਨਾਂ ਦਾ ਨੰਬਰ ਹੈ ਜੀ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜੂਗਾ ਜੀ। 1988 ਮਾਡਲ ਹੈ ਜੀ ਟਰੈਕਟਰ ਇਹ, PB ਪੰਜਾਬ ਨੰਬਰ ਹੈ ਜੀ ਟਰੈਕਟਰ ਇਹ। ਅੰਮ੍ਰਿਤਸਰ ਬਿਆਸ ਇਹਨਾਂ ਦਾ ਏਰੀਆ ਜੀ। ਜਿਹੜਾ ਵੀਰ ਨੇ ਪ੍ਰਾਈਜ਼ ਮੰਗਿਆ ਜੀ 1,80,000 ਵੀਰ ਨੇ ਪ੍ਰਾਈਜ਼ ਮੰਗਿਆ ਜੀ। ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਜ਼ਰੂਰ ਕਰ ਸਕਦੇ ਹੋ ਜੀ। ਫੁੱਲ ਮੋਡੀਫਾਈਡ ਟਰੈਕਟਰ ਤਿਆਰ ਕਰਦੇ ਨੇ ਜੀ। 3600 ਫੋਟ ਸਪੈਸ਼ਲੀ ਇਹਨਾਂ ਥੱਲੇ ਨੰਬਰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ ਜੀ। ਤਾਂ ਅੱਗੇ ਗੱਲ ਕਰਦੇ ਜੀ ਸੰਦੀਪ 8800 ਕੰਪਾਈਨ ਹੈ ਜੀ, ਹਾਰਵੈਸਟਰ ਜੀ। ਤਾਂ ਤੁਸੀਂ ਦੇਖ ਰਹੇ ਹੋ ਫੋਟੋਆਂ ਦੇ ਵਿੱਚ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਸਾਫ਼ ਹੈ ਜੀ। ਤਾਂ ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਜੀ 95 499 050 85 ਇਹਨਾਂ ਦਾ ਨੰਬਰ ਸ਼ੋਅ ਕਰੀ ਜਾਂਦਾ ਸਕਰੀਨ ਦੇ ਉੱਤੇ। 2013 ਮਾਡਲ ਹੈ ਜੀ। ਅੱਗੇ ਤੁਸੀਂ ਵੀਡੀਓ ਵੀ ਦੇਖੋਗੇ ਜੀ ਚੱਲਦੀ ਇਹਦੀ। ਤਾਂ ਜਿਹੜਾ ਵੀਰ ਨੇ ਪ੍ਰਾਈਜ਼ ਮੰਗਿਆ ਜੀ 9,50,000 ਵੀਰ ਨੇ ਪ੍ਰਾਈਜ਼ ਮੰਗਿਆ ਜੀ। ਤਾਂ ਵੀਡੀਓ ਜਦੋਂ ਤੁਸੀਂ ਬਣਾਉਂਦੇ ਹੁੰਦੇ ਟੇਢਾ ਫੋਨ ਕਰਕੇ ਹੀ ਬਣਾ ਕੇ ਵੀਡੀਓ ਭੇਜਿਆ ਕਰੋ ਜੀ। ਸਿੱਧੇ ਫੋਨ ਦੀ ਵੀਡੀਓ ਜਿਹੜੀ ਨਾ ਬਣਾਇਆ ਕਰੋ ਜੀ, ਤਾਂ ਕਿ ਜਿਹੜਾ ਫੁੱਲ ਸਕਰੀਨ ਦੇ ਵਿੱਚ ਆ ਜਾਏ ਜੀ। ਤਾਂ ਬਹੁਤ ਬਹੁਤ ਮਿਹਰਬਾਨੀ ਜਿਹੜਾ ਇੱਥੋਂ ਤੱਕ ਪਹੁੰਚਿਆ ਜੀ ਵੀਡੀਓ ਦੇਖਦਾ ਜੀ। ਆਪਣੀ ਧੰਨਵਾਦ ਜੀ ਸਾਡਾ ਸਾਰਿਆਂ ਦਾ ਜੀ। ਤੇ ਵਲੌਗ ਵਾਲੀ ਵੀਡੀਓ ਵੀ ਆਪਣੀ ਬਹੁਤ ਜਲਦ ਆਊਗੀ ਜੀ। ਥੋੜਾ ਕੰਮ ਦੇ ਵਿੱਚ ਬਿਜੀ ਸੀਗੇ ਜੀ। ਆਪਣਾ ਜਿਹੜਾ ਫੋਨ ਆ ਉਹ ਖ਼ਰਾਬ ਹੋ ਗਿਆ ਸੀਗਾ ਜੀ, ਦੁਬਾਰੇ ਚੇਂਜ ਕਰਕੇ ਲਿਆਂਦਾ ਗਾ। ਤਾਂ ਤੁਹਾਡੀ ਸੇਵਾ ਦੇ ਵਿੱਚ ਫਿਰ ਤੋਂ ਆਪਾਂ ਹਾਜ਼ਰ ਹੋ ਗਏ ਜੀ। ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਦੇ ਕਰੋ ਜੀ। ਟੇਢਾ ਫੋਨ ਕਰਕੇ ਬਣਾਇਆ ਕਰੋ ਜੀ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਮਿਲ ਜੂਗਾ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ।